40 सिंह 10 लाख का मुकाबला कर रहे ने चमकौर की गढ़ी विच। पिछले दिनों तो एक कथा लड़ीवार आप जी सरवण कर रहे हो। पहला हल्ला सवेरे दिन चढ़द्या 8 पो नू वैरियां ने किया। दुश्मन दियां आउंदियां फौजां नू सिंघां ने तीरां ते गोलियां नू पछाड़ दिता। सैकड़े हजारां दी तादाद विच मार सुटे। दोबारा फिर हल्ला करके आए, फिर भी पछाड़ दिते। पौड़ी ला के अंदर वड़न की कोशिश कीते, करते हुए बहुत सारे तेगां नाल उत्तों छांग छांग के सुटे। श्री चमकौर साहब की गढ़ी दे लागे जाके लोथां दे ढेर लग गए। जदों दौड़ दौड़ के वैरी गढ़ी वल आउंदे ने ते भाई मदन सिंह ते भाई कोठा सिंह दरवाजे दे विचों गोलियां दे मीह भरांदे ने। दुश्मन नूं दरवाजे दे नेड़े नहीं लगण दिंदे। उत्ते जिहड़े हन 32 सिंह हन जिहड़े 8-8 चार बाहियां ते खड़े होए लड़ रहे हन। भाई आलम सिंह भाई मान सिंह जी उन्हां दी मदद लई थां थाई पहुँच रहे हैं। महाराज खुद दरीची च बह के दो साहबजादियां ते भाई दया सिंह ते भाई संत सिंह समेत तीरां दी बरखा कर रहे हैं। जंग बड़ा भखिया होया है। गुरु गोबिंद सिंह साहब ने आख्या, सिंघो निसंग होकर वैरियां दी छातियां च गोलियां मारो। ते सिंघां ने आख्या, महाराज हुण सानू आग्या दिओ, साडी इच्छा है, सानू आग्या दिओ, असीं गढ़ी तो बाहर निकलीए ते इन्हां वैरियां दे नाल तेगां नाल युद्ध करिए। कृपान काड म्यान ते निदान शत्रु डाल हैं। महाराज तो म्यान चो तेगां धू के अपनियां तेगां दी धार दी प्यास वैरियां दे लहू च बुझाइए ते वैरियां दे दो दो टोटे करिए। महाराज हस पए मदन सिंह ते कोठा सिंह दी गल सुन के, कहन लगे, शाबाश जो दिओ, विखाओ अपने हाथ। वैरियां दी फौज विच वड़ के वैरियां दे सिर लाओ। महाराज दसवें पातशाह दा बचन सुन के उन्हां दा हुक्म पा के भाई मदन सिंह ते भाई कोठा सिंह दरवाजों बाहर निकले हन। दरवाजे खुले हन ते गुरु के दोवें शेर भाई मदन सिंह ते कोठा सिंह दौड़ के दुश्मन दे दल ते जा पए ने। अपने गुरुदेव नूं दिखाण वास्ते अपना पराक्रम अपना बाहुबल भाई मदन सिंह ते कोठा सिंह दोवां ने बड़ा घमसाण दा युद्ध शुरू कर दिता है। वैरियां दे वारां नूं अपनी तलवारां ढालां ते रोकदे ने ते अपनियां तेगां नाल वैरी दे टोटे टोटे करदे ने। महाराज दसवें पातशाह ने इन्ना बल दे दिता है, इन्नी रूहानी शक्ति दे दिती है, जिधर भाई मदन सिंह ते कोठा सिंह दौड़ के जांदे ने उहनां दी लहू भिज्जी तलवार वेख के दुश्मनां दे हौसले टह जांदे ने। कहिंदे भावें हाथी सैकड़े होण, शेर दी झल नहीं चल सकते। हाथियां वर्गे पठान मुगल इन्हां दो बब्बर शेरां दे अगे नस्से भज्जे फिरदे ने। वैरी दे अंग कट कट सुटदे ने, दौड़ दौड़ के उन्हां दे सिर ते जा चढ़दे ने ते फुरती नाल सिर ला के औ मारदे ने। इह वैरियां नूं वेख वेख के कचीचियां वटदे ने, क्योंकि इन्हां दे उत्ते गुस्सा बड़ा सिंघां नूं कि इन्हां ने साडे नाल झूठियां कसमां खा के झूठे वादे करके ते आ वादा खिलाफी कीती है। सिंघां ने वैरियां दे आऊ ला दिते। भाई मदन सिंह कोठा सिंह दोवां ने तलवारां दे नाल किन्ने ही झटक दिते, जख्मी कर दिते ते फिर वैरियां ने उन्हां नूं देखिया वी इहदा तलवारां परछियां नाल काबू नहीं आउंदे, उन्हां उत्ते गोलियां दा मीह वरा दिता है। कहिंदे लगी 25-30 गोलियां दोवां नूं लगियां। भाई मदन सिंह दा ते कोठा सिंह दा अंग अंग फोड़िया गया। गुरु गुरु जपदे होए भाई मदन सिंह कोठा सिंह सब तो पहला चमकौर दी गढ़ी दे शहीद होए। दसवें पातशाह उत्ते अटारी ते बैठे होए अपने मुखार बिन तो अपने इन्हां दोवां सूरबीर योधे भाई मदन सिंह ते कोठा सिंह दे जंग दी सराहना करदे हन। इसी प्रकार होर भी सिंह फिर बाहर निकलने शुरू होए ने। जथियां दे जथे जा रहे ने। सिंघां दे दो तो पहलां दो निकले ने, फिर चार निकले ने। इस तरह सिंह बाहर निकल रहे ने। भाई खजान सिंह, भाई दान सिंह ते भाई ध्यान सिंह, इन्हां तिन्नां ने महाराज तो हुक्म लिया, महाराज सानू हुक्म दिओ, असीं वैरी बाहर जाके दो दो हाथ दिखाईए। तो यह दरवाजे थानी बाहर नूं दौड़ के जांदे ने। जदों दौड़दे ने इदां दौड़दे ने जिवें शेर चीता अपने शिकार वल दौड़दा है। कहिंदे परमाए सांग सेल को, इन्हां दे हाथ च बड़े बड़े भारी बरछे ने, सेले ने,
ਤੇ ਘੁਮਾ ਕੇ ਦੁਸ਼ਮਣ ਦੀ ਛਾਤੀ ਚ ਮਾਰਦੇ ਨੇ, ਰੋਏ ਗੇਰ ਗੇਰ ਕੇ ਵੈਰੀ ਨੂੰ ਪਰੋ ਪਰੋ ਕੇ ਸੁੱਟਦੇ ਨੇ, ਗੇਰਦੇ ਨੇ ਧਰਤੀ ਦੇ ਉੱਤੇ, ਬੜਾ ਬਲ ਲਾ ਕੇ ਬਰਛਾ ਮਾਰਦੇ ਨੇ, ਭਾਵੇਂ ਉਹਨਾਂ ਤੁਰਕਾਂ ਦੀ ਛਾਤੀਆਂ ਦੇ ਉੱਤੇ ਸੰਜੋਹਾਂ ਪਾਈਆਂ ਨੇ। ਇੰਨਾ ਜ਼ੋਰ ਨਾਲ ਧਿਆਨ ਸਿੰਘ, ਦਾਨ ਸਿੰਘ, ਖਜਾਨ ਸਿੰਘ ਬਰਛਾ ਮਾਰਦੇ, ਸੰਜੋਹਾਂ ਪਾੜ ਕੇ ਲੰਘ ਜਾਂਦਾ ਹੈ। ਬੱਬਰ ਸ਼ੇਰ ਦੀ ਤਰ੍ਹਾਂ ਵੈਰੀਆਂ ਨੂੰ ਪਾੜ ਪਾੜ ਸੁੱਟੀ ਜਾਂਦੇ ਨੇ। ਕਹਿੰਦੇ ਜਿਹੜੇ ਸਾਹਮਣੇ ਆਏ ਉਹ ਸਿੰਘਾਂ ਦਾ ਪ੍ਰਤਾਪ ਵੇਖ ਕੇ, ਸਿੰਘਾਂ ਦੀਆਂ ਅੱਖਾਂ ਦਾ ਜਲਾਲ ਵੇਖ ਕੇ ਅੱਗੇ ਅੱਗੇ ਭੱਜਦੇ ਹਨ। ਉਹਨਾਂ ਦੇ ਚਿਹਰੇ ਤੇ ਵੀਰ ਰਸ ਹੈ, ਅੱਖਾਂ ਲਾਲ ਸੁਰਖ ਨੇ, ਮੁਸ਼ਹਿਰੇ ਚੜੇ ਹੋਏ ਨੇ ਤੇ ਵੀਰ ਰਸ ਵਿੱਚ ਮੜੇ ਹੋਏ ਸਿੰਘ ਵੈਰੀਆਂ ਦੇ ਆਹੂ ਲਾਈ ਜਾਂਦੇ ਨੇ। ਕਿਤੇ ਇੱਕ ਲੈ ਕਿਰਪਾਨ ਆਨ ਆਨ ਹੇਤ ਬਹਾਦੇ, ਕਈ ਤਲਵਾਰਾਂ ਲੈ ਕੇ ਸਿੰਘਾਂ ਨੂੰ ਮਾਰਨ ਵਾਸਤੇ ਆਉਂਦੇ ਨੇ। ਸਿੰਘ ਪੈਂਤੜੇ ਦੇ ਨਾਲ ਪੈਂਤੜਾ ਲੈ ਕੇ, ਪੈਂਤੜਾ ਹੀ ਸਾਧ ਸੰਗਤ ਜੀ ਜੰਗ ਵਿੱਚ ਸਭ ਤੋਂ ਜ਼ਰੂਰੀ ਹੁੰਦਾ। ਗੱਤਕਾ ਸਿਖਾਉਣ ਵੇਲੇ ਸਭ ਤੋਂ ਪਹਿਲਾਂ ਗੱਤਕੇ ਦੇ ਟੀਚਰ ਪੈਂਤੜਾ ਸਿਖਾਉਂਦੇ ਹੈ। ਪੈਂਤੜਾ ਕਿਉਂ ਸਿਖਾਇਆ ਜਾਂਦਾ? ਵੀ ਜੇ ਪੈਂਤੜਾ ਨਾ ਹੋਵੇ ਤਾਂ ਕੋਈ ਵੀ ਜੰਗ ਲੜ ਹੀ ਨਹੀਂ ਸਕਦਾ। ਢਾਲ ਤਲਵਾਰ ਦਾ, ਖਾਸ ਕਰਕੇ ਬਰਛੇ ਦਾ, ਜਿਹੜੇ ਪੁਰਾਣੇ ਜੰਗ ਨੇ, ਸ਼ਸਤਰ ਨੇ, ਉਹਨਾਂ ਨੂੰ ਪੈਂਤੜੇ ਨਾਲ ਹੀ ਚਲਾਇਆ ਜਾਂਦਾ। ਸੋ ਪੈਂਤੜੇ ਦੇ ਨਾਲ ਸਿੰਘ ਬੜੀ ਫੁਰਤੀ ਨਾਲ ਦੁਸ਼ਮਣ ਦਾ ਵਾਰ ਪਰਾਂ ਨੂੰ ਜਾਣ ਦਿੰਦੇ ਨੇ, ਨੇੜੇ ਲੱਗਣ ਹੀ ਨਹੀਂ ਦਿੰਦੇ। ਵੈਰੀ ਚੜ੍ਹ ਚੜ੍ਹ ਕੇ ਆਉਂਦਾ ਮਾਰਨ ਵਾਸਤੇ, ਪਰ ਸਿੰਘ ਇੰਨੀ ਫੁਰਤੀ ਦੇ ਨਾਲ ਵੈਰੀ ਦਾ ਵਾਰ ਬਚਾ ਜਾਂਦੇ ਨੇ। ਗੁਰੂ ਮਹਾਰਾਜ ਦਾ, ਕਲਗੀਆਂ ਵਾਲੇ ਦਾ ਪ੍ਰਤਾਪ ਪਾ ਕੇ ਭਾਈ ਦਿਆਂ ਧਾਨ ਦਾਨ ਸਿੰਘ, ਖਜਾਨ ਸਿੰਘ, ਧਿਆਨ ਸਿੰਘ ਵੈਰੀ ਨੂੰ ਵੱਢ ਵੱਢ ਸੁੱਟੀ ਜਾਂਦੇ, ਔਰ ਵੈਰੀ ਦੀ ਫੌਜ ਦੇ ਵਿੱਚ ਏਦਾਂ ਫਿਰਦੇ ਨੇ ਜਿਵੇਂ ਸਾਧ ਸਿੰਘ ਜੀ ਬੱਬਰ ਸ਼ੇਰ ਹਾਥੀਆਂ ਦੇ ਝੁੰਡ 'ਚ ਫਿਰਦਾ ਹੈ। ਇਹ ਉਹ ਸਿੰਘ ਨੇ ਜਿਨ੍ਹਾਂ ਨੇ ਲਗਭਗ 8-9 ਮਹੀਨੇ ਅਨੰਦਪੁਰ ਸਾਹਿਬ ਦੇ ਕਿਲ੍ਹਿਆਂ ਵਿੱਚ ਭੁੱਖ ਦਾ ਦੁੱਖ ਜਰਿਆ ਹੈ, ਬੜੇ ਭਾਰੀ ਕਸ਼ਟ ਝੱਲੇ ਨੇ। ਕਹਿੰਦੇ ਸਰੀਰ ਵਿੱਚ ਮਾਸ ਨਹੀਂ ਰਿਹਾ, ਲਹੂ ਸੁੱਕ ਗਿਆ, ਹੱਡੀਆਂ ਦੀ ਮੁੱਠੀ ਨੇ, ਪਰ ਫੇਰ ਵੀ ਜਿਵੇਂ ਭੁੱਖਾ ਸ਼ੇਰ ਹੁੰਦਾ ਏਦਾਂ ਵੈਰੀਆਂ ਦੇ ਆਹੂ ਲਾਉਂਦੇ ਨੇ। ਇਹ ਬੱਬਰ ਸ਼ੇਰ ਦੀ ਤਰ੍ਹਾਂ ਆਪਣਾ ਬਲ ਦਿਖਾਉਂਦੇ ਫਿਰਦੇ, ਜਿਵੇਂ ਭੁੱਖਾ ਸ਼ੇਰ ਭਾਵੇਂ ਭੁੱਖਾ ਹੀ ਹੁੰਦਾ ਫੇਰ ਵੀ ਉਹਦੀ ਚਪੇਟ ਨਹੀਂ ਕੋਈ ਝੱਲ ਸਕਦਾ। ਜਦੋਂ ਭੁੱਖਾ ਹੋਵੇ ਸਗੋਂ ਜ਼ਿਆਦਾ ਭਿਆਨਕ ਹੋ ਜਾਂਦਾ, ਜ਼ਿਆਦਾ ਖਤਰਨਾਕ ਹੋ ਜਾਂਦਾ। ਇੱਦਾਂ ਭਾਈ ਦਾਨ ਸਿੰਘ, ਖਜਾਨ ਸਿੰਘ, ਇਹ ਧਿਆਨ ਸਿੰਘ ਆਦਿਕ ਸਿੰਘ ਗੁਰੂ ਦੇ ਲਾਲ ਦੁਸ਼ਮਣਾਂ ਉੱਤੇ ਝਪਟਾ ਮਾਰ ਮਾਰ ਪੈਂਦੇ ਨੇ। ਕਿਰਪਾ ਕਿਰਪਾ ਨਿਧਾਨ ਕੀ, ਇਹ ਕਲਗੀਆਂ ਵਾਲੇ ਦੀ ਕਿਰਪਾ ਹੈ ਕਿ ਉਹ ਸਿੰਘ ਜੰਗ ਲੜ ਕੇ ਤਰ ਰਹੇ ਨੇ ਭਵ ਸਾਗਰ ਤੋਂ। ਜਿਸ ਪਦਵੀ ਨੂੰ ਪਾਉਣ ਲਈ, ਮੁਕਤੀ ਨੂੰ ਪਾਉਣ ਲਈ ਜੋਗੀ ਜਨ ਹਜ਼ਾਰਾਂ ਸਾਲ ਤਪੱਸਿਆ ਕਰਦੇ ਨੇ, ਪੁੱਠੇ ਲਟਕਦੇ ਨੇ, ਵਰਤ ਰੱਖਦੇ ਨੇ, ਤਪ ਕਰਦੇ ਨੇ, ਇਹ ਗੁਰੂ ਕੇ ਸਿੰਘ ਪਲਾਂ ਵਿੱਚ ਉਸ ਪਦਵੀ ਨੂੰ ਪਾ ਲੈਂਦੇ। ਲੜਦਿਆਂ ਹੋਇਆਂ ਦੇ ਉੱਤੇ ਵੈਰੀਆਂ ਨੇ ਗੋਲੀਆਂ ਦਾ ਮੀਂਹ ਵਰਾਇਆ, ਹਜ਼ਾਰਾਂ ਬੰਦੂਕਾਂ ਇਕੱਠੀਆਂ ਚੱਲੀਆਂ, ਅੰਗ ਅੰਗ ਇਹਨਾਂ ਸਿੰਘਾਂ ਦਾ ਭੰਨ ਸੁੱਟਿਆ। ਭਾਵੇਂ ਇਹਨਾਂ ਦੇ ਸਰੀਰ 'ਚੋਂ ਗੋਲੀਆਂ ਸਾਰ ਪਾਰ ਲੰਘ ਰਹੀਆਂ ਸਨ, ਕੋਈ ਗੋਲੀ ਮੋਢੇ 'ਚ ਵੱਜ ਰਹੀ ਸੀ, ਕੋਈ ਗੋਡੇ 'ਚ ਵੱਜ ਰਹੀ ਸੀ, ਕੋਈ ਪੱਟ ਵਿੱਚ ਵੱਜ ਰਹੀ ਸੀ, ਕੋਈ ਪੇਟ ਵਿੱਚ ਵੱਜ ਰਹੀ ਸੀ, ਕੋਈ ਬਾਂਹ ਵਿੱਚ ਵੱਜ ਰਹੀ ਸੀ। ਅਤੇ ਸਾਧ ਸੰਗਤ ਜੀ ਫਿਰ ਵੀ ਉਹ ਲਹੂ ਲੁਹਾਣ ਹੋਏ, ਆਪਣੇ ਹੱਥੋਂ ਤਲਵਾਰ ਨਹੀਂ ਸੀ ਸਿੱਟਦੇ, ਬਲਕਿ ਜਾਂਦੇ ਜਾਂਦੇ ਵੀ ਦੋ ਚੌਹ ਨੂੰ ਲੈ ਕੇ ਹੀ ਜਾਂਦੇ। ਇਸ ਤਰ੍ਹਾਂ ਪਹਿਲੇ ਪੰਜ ਸਿੰਘ ਸ਼ਹੀਦ ਹੋਏ, ਪਹਿਲਾਂ ਭਾਈ ਮਦਨ ਸਿੰਘ ਅਤੇ ਕੋਠਾ ਸਿੰਘ, ਫਿਰ ਭਾਈ ਦਾਨ ਸਿੰਘ, ਖਜਾਨ ਸਿੰਘ ਅਤੇ ਧਿਆਨ ਸਿੰਘ। ਇਹ ਪੰਜ ਸਿੰਘ ਗੜੀ ਤੋਂ ਨਿਕਲ ਕੇ ਜਦੋਂ ਸ਼ਹੀਦ ਹੋ ਗਏ, ਦੂਜਿਆਂ ਨੂੰ ਵੀ ਉਤਸ਼ਾਹ ਹੋ ਗਿਆ ਵੀ ਜਿਵੇਂ ਸਾਡੇ ਭਰਾ ਜੂਝੇ ਨੇ ਨਾ, ਇੱਦਾਂ ਅਸੀਂ ਵੀ ਕਰਾਂਗੇ। ਉਹਨਾਂ ਦਾ ਹੌਂਸਲਾ ਵਧਿਆ। ਗੁਰਬਾਣੀ 'ਚ ਇੱਕ ਪੰਕਤੀ ਆਉਂਦੀ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ, ਰਣ ਦੇਖ ਸੂਰੇ ਚਿੱਤ ਉਲਾਸ, ਰਣ ਦਾ ਮਤਲਬ ਹੈ ਮੈਦਾਨੇ ਜੰਗ, ਉਹਨੂੰ ਵੇਖ ਕੇ ਸੂਰਮਿਆਂ ਦੇ ਚਿੱਤ 'ਚ ਚਾਹ ਚੜ੍ਹਦਾ, ਕਾਇਰਾਂ ਦੇ ਦਿਲ ਹੌਂਸਲੇ ਪੈ ਜਾਂਦੇ, ਹਾਏ ਮਰ ਕੇ ਹੁਣ ਕੀ ਹੋਵੇਗਾ, ਪਰ ਬਹਾਦਰਾਂ ਨੂੰ ਚਾਹ ਚੜ੍ਹਦਾ ਵੀ ਅੱਜ ਮੌਕਾ ਮਿਲਿਆ ਆਪਣੇ ਚਾਹ ਲੈਣ ਦਾ, ਅੱਜ ਵੈਰੀ ਨਾਲ ਦੋ ਦੋ ਹੱਥ ਕਰਾਂਗੇ। ਇਹੋ ਜਿਹੇ ਸੂਰਮੇ ਸਨ, ਆਪਣੇ ਸਾਥੀਆਂ ਨੂੰ ਮਰਦੇ ਵੇਖ ਕੇ ਖੁਸ਼ ਹੋਏ ਨੇ ਵੀ ਅਸੀਂ ਵੀ ਇੱਦਾਂ ਹੀ ਮਰਾਂਗੇ, ਇੱਦਾਂ ਹੀ ਸ਼ਹੀਦੀ ਪਾਉ। ਹੁਣ ਕੌਣ ਅੱਗੇ ਆਇਆ ਪੰਜਾਂ ਪਿਆਰਿਆਂ ਵਿੱਚੋਂ? ਭਾਈ ਮੋਹਕਮ ਸਿੰਘ ਜੀ, ਉਹ ਮੋਹਕਮ ਸਿੰਘ ਹੈ ਜੋ ਅੰਮ੍ਰਿਤ ਦੇਣ ਲੈਣ ਮਹਿ ਜੋਈ। ਅੰਮ੍ਰਿਤ ਪਹਿਲਾਂ ਉਹਨੇ ਲਿਆ ਸੱਚੇ ਪਾਤਸ਼ਾਹ ਕੋਲੋਂ, ਪੰਜਾਂ ਪਿਆਰਿਆਂ ਦੇ ਰੂਪ ਜਦੋਂ ਮਹਾਰਾਜ ਨੇ ਪਹਿਲਾਂ ਅੰਮ੍ਰਿਤ ਛਕਾਇਆ, ਫਿਰ ਦਸਵੇਂ ਪਾਤਸ਼ਾਹ ਨੂੰ ਅੰਮ੍ਰਿਤ ਦਿੱਤਾ ਅਤੇ ਭਾਈ ਮੋਹਕਮ ਸਿੰਘ ਹੋਰਾਂ ਨੇ ਦਿੱਤਾ। ਯਾਨੀ ਭਾਈ ਦਇਆ ਸਿੰਘ, ਧਰਮ ਸਿੰਘ, ਹਿੰਮਤ ਸਿੰਘ, ਮੋਹਕਮ ਸਿੰਘ, ਸਾਹਿਬ ਸਿੰਘ, ਪੰਜ ਪਿਆਰੇ ਸੀ, ਉਹਨਾਂ ਵਿੱਚੋਂ ਭਾਈ ਮੋਹਕਮ ਸਿੰਘ ਪਹਿਲਾ ਜੋ ਹੈ। ਮਹਾਰਾਜ ਦਸਵੇਂ ਪਾਤਸ਼ਾਹ ਨੂੰ ਕਹਿੰਦਾ, ਮਹਾਰਾਜ ਮੈਨੂੰ ਆਗਿਆ ਦਿਓ, ਮੈਂ ਇਕੱਲਾ ਜਾਣਾ ਚਾਹੁੰਦਾ। ਮਹਾਰਾਜ ਤੁਸੀਂ ਜੰਗ ਵੇਖਿਆ ਜੇ ਆਪਣੀ ਦਇਆ ਦਾ, ਆਖੋ ਸ੍ਰੀ ਵਾਹਿਗੁਰੂ। ਜੇ ਕੋਈ ਸਾਡੇ ਵਰਗਾ ਹੁੰਦਾ ਕੀ ਕਹਿੰਦਾ? ਮਹਾਰਾਜ ਮੇਰੀ ਲੜਾਈ ਵੇਖਿਆ ਜੇ, ਮੇਰੇ ਹੱਥ ਵੇਖਿਆ ਜੇ, ਹੈ ਨਾ। ਆ ਸੰਸਾਰੀ ਲੋਕਾਂ ਦੀ ਇਹ ਬੋਲੀ ਹੈ,
ਅਸੀਂ ਇੱਥੋਂ ਤੱਕ ਬੋਲ ਸਕਦੇ ਹਾਂ। ਮਹਾਰਾਜ ਮੇਰੀ ਤੁਸੀਂ ਵੇਖਿਆ ਜੇ ਮੈਂ ਕੀ ਕਰਦਾ। ਉਹਨੇ ਕੀ ਕਿਹਾ, ਉਹਨੇ ਆਖਿਆ ਮਹਾਰਾਜ ਵੇਖਿਆ ਜੇ ਪਿੱਖੋ ਲੜਾਈ ਨਿੱਜ ਕਰਨਾ ਕੀ, ਆਪਣੀ ਕਰੁਣਾ ਦੀ ਆਪਣੀ ਦਇਆ ਦੀ ਲੜਾਈ ਵੇਖਿਆ ਜਿਵੇਂ। ਮੈਂ ਤਾਂ ਨਹੀਂ ਲੜਨਾ, ਲੜਨਾ ਤਾਂ ਤੁਹਾਡੀ ਦਇਆ ਨੇ ਹੈ, ਤੁਹਾਡੀ ਕਿਰਪਾ ਨੇ ਹੈ। ਆਪ ਆਪਣਾ ਤਮਾਸ਼ਾ ਵੇਖਣਾ, ਮੈਨੂੰ ਆਗਿਆ ਦਿਓ, ਮੈਂ ਜਾਵਾਂਗਾ। ਗੁਰੂ ਕਲਗੀਧਰ ਪਾਤਸ਼ਾਹ ਭਾਈ ਮੋਹਕਮ ਸਿੰਘ ਦੀ ਬੇਨਤੀ ਸੁਣ ਕੇ ਬੋਲੇ, ਕਹਿੰਦੇ ਅਸੀਂ ਬਚਨ ਕੀਤਾ ਸੀ ਅੰਬਾਲੇ ਦੀ ਧਰਤੀ ਤੇ। ਸਾਧ ਸੰਗਤ ਜੀ, ਅੰਬਾਲੇ ਗੁਰੂ ਕਲਗੀਧਰ ਜੀ ਆਏ ਨੇ ਕੋਈ 8 ਸਾਲ ਦੀ ਉਮਰ ਵਿੱਚ, ਬਹੁਤ ਛੋਟੀ ਉਮਰ ਸੀ ਮਹਾਰਾਜ ਦੀ। ਜਦੋਂ ਪਟਨਾ ਸਾਹਿਬ ਤੋਂ ਪਹਿਲਾਂ ਲਖਨੌਰ ਸਾਹਿਬ ਅੰਬਾਲੇ ਤੋਂ ਕੋਈ 6 ਕਿਲੋਮੀਟਰ ਉਹ ਪਿੰਡ ਹੈ, 7 ਕਿਲੋਮੀਟਰ ਲਖਨੌਰ ਸਾਹਿਬ, ਉੱਥੇ ਮਹਾਰਾਜ ਦਾ ਮਾਮਾ ਰਹਿੰਦਾ ਸੀ ਮੇਹਰ ਚੰਦ। ਦੋ ਮਾਮੇ ਸੀ ਦਸਵੇਂ ਪਾਤਸ਼ਾਹ ਦੇ, ਮਾਮਾ ਕਿਰਪਾਲ ਚੰਦ, ਮਾਮਾ ਮੇਹਰ ਚੰਦ। ਮੇਹਰ ਚੰਦ ਦੇ ਕੋਲ ਮਾਤਾ ਗੁਜਰੀ ਜੀ, ਮਾਤਾ ਨਾਨਕੀ ਜੀ ਦਸਵੇਂ ਪਾਤਸ਼ਾਹ 1 ਸਾਲ ਠਹਿਰੇ ਹਨ। ਅਤੇ ਉਦੋਂ ਉਹਨਾਂ ਪਿੰਡਾਂ 'ਚ ਚਰਨ ਪਾਉਂਦੇ, ਸ਼ਿਕਾਰ ਖੇਡਦੇ ਖੇਡਦੇ ਅੰਬਾਲੇ ਆਏ ਨੇ। ਉੱਥੇ ਬਾਗ ਸੀ, ਉਸ ਬਾਗ ਦਾ ਨਾਮ ਅੱਜ ਕੱਲ੍ਹ ਗੁਰਦੁਆਰਾ ਬਾਦਸ਼ਾਹੀ ਬਾਗ ਹੈ। ਉਹ ਬਾਗ 25 ਮਰੱਬੇ ਦਾ ਸੀ, ਯਾਨੀ ਉੱਥੇ 25 ਖੂਹ ਸਨ ਕਹਿੰਦੇ। 1 ਮਰੱਬੇ 25 ਕਿੱਲੇ ਦਾ ਹੁੰਦਾ, ਅਤੇ 25 ਮਰੱਬੇ ਤੁਸੀਂ ਲਾ ਲਓ ਵੀ ਕਿੰਨੀ ਜ਼ਮੀਨ ਸੀ, ਉਹ 'ਚ 25 ਖੂਹ ਸਨ। ਅਜੇ ਵੀ 1-2 ਖੂਹ ਉੱਥੇ ਪੁਰਾਣੇ ਮੌਜੂਦ ਦਿਸਦੇ ਹਨ, ਗੁਰਦੁਆਰੇ ਦੇ ਵਿੱਚ ਵੀ ਹੈ। ਉਹ ਬਾਦਸ਼ਾਹੀ ਬਾਗ ਤਾਂ ਕਹਿੰਦੇ ਸੀ ਵੀ ਜਦੋਂ ਬਾਦਸ਼ਾਹ ਦਿੱਲੀ ਤੋਂ ਲਾਹੌਰ ਜਾਂਦਾ ਸੀ, ਲਾਹੌਰ ਤੋਂ ਦਿੱਲੀ ਜਾਂਦਾ ਸੀ, ਉਸ ਬਾਗ ਵਿੱਚ ਠਹਿਰਦਾ ਸੀ। ਬਾਦਸ਼ਾਹ ਦੇ ਬਾਗ ਕਲਗੀਆਂ ਵਾਲੇ ਪਾਤਸ਼ਾਹ ਆਪਣੀ ਬਾਲ ਫੌਜ ਲੈ ਕੇ ਘੋੜੇ 'ਤੇ ਚੜ੍ਹੇ ਹੋਏ ਸ਼ਿਕਾਰ ਖੇਡ ਕੇ ਆਏ, ਹੱਥ ਵਿੱਚ ਬੜਾ ਸੁੰਦਰ ਬਾਜ, ਅਤੇ ਸ਼ਹਿਰ ਦਾ ਕਾਜੀ ਨੂਰਦੀਨ ਉਹ ਕਹਿਣ ਲੱਗਾ ਗੁਰੂ ਸਾਹਿਬ ਵੱਲ ਵੇਖ ਕੇ, ਅਤੇ ਉਹਦੇ ਮਨ 'ਚ ਉਹ ਵੀ ਜਿਵੇਂ ਅੱਜ ਕੱਲ੍ਹ ਡਿਪਟੀ ਕਮਿਸ਼ਨਰ ਹੁੰਦੇ ਨਾ ਸ਼ਹਿਰਾਂ ਦੇ, ਪਹਿਲਾਂ ਕਾਜੀ ਹੁੰਦੇ ਸੀ ਵੱਡੇ, ਕਾਜੀ ਆਪਣੇ ਬਾਜ ਨੂੰ ਲੈ ਕੇ ਫਿਰਦਾ। ਮਹਾਰਾਜ ਨੂੰ ਕਹਿੰਦਾ ਗੁਰੂ ਜੀ, ਬਾ ਉਹਨੇ ਸਮਝਿਆ ਵੀ ਬੱਚੇ ਨੇ, ਛੋਟੀ ਉਮਰ ਦੇ ਨੇ, ਅਤੇ ਮੈਂ ਇਹਨਾਂ ਨੂੰ ਭੁਲੇਵੇ ਪਾ ਲਵਾਂ। ਕਹਿੰਦਾ ਬਾਜ ਨਾਲ ਬਾਜ ਲੜਾਈਏ, ਬਾਜ ਦਾ ਅਤੇ ਬਾਜ ਦਾ ਮੁਕਾਬਲਾ ਕਰੀਏ, ਜੇ ਮੇਰਾ ਬਾਜ ਜਿੱਤ ਗਿਆ ਤਾਂ ਤੁਹਾਡਾ ਬਾਜ ਮੈਂ ਲੈ ਲਵਾਂਗਾ, ਜੇ ਤੁਹਾਡਾ ਬਾਜ ਜਿੱਤ ਗਿਆ ਤਾਂ ਮੈਂ ਆਪਣਾ ਬਾਜ ਤੁਹਾਨੂੰ ਦੇ ਦਿਆਂਗਾ। ਉਹਦਾ ਮਤਲਬ ਸੀ ਵੀ ਬਾਜ ਮੇਰਾ ਤਗੜਾ, ਗੁਰੂ ਦਾ ਬਾਜ ਸੋਹਣਾ, ਮੈਂ ਖੋ ਲਵਾਂਗਾ। ਦਸਵੇਂ ਪਾਤਸ਼ਾਹ ਕਹਿੰਦੇ ਕਾਜੀ ਸਾਹਿਬ, ਬਾਜ ਦਾ ਅਤੇ ਬਾਜ ਦਾ ਕੀ ਮੁਕਾਬਲਾ, ਜੇ ਸ਼ਕਤਾ ਸ਼ਕਤੇ ਕੋ ਮਾਰੇ, ਦੋਵੇਂ ਇੱਕੋ ਜਿਹੇ ਨੇ, ਤਾਕਤਵਰ ਨੇ। ਗੱਲ ਤਾਂ ਮਜ਼ਾ ਤਾਂ ਤਾਂ ਹੁੰਦਾ ਵੀ ਜਿਹੜਾ ਕੰਮ ਅੱਗੇ ਨਾ ਹੋਇਆ ਉਹ ਕਰੀਏ। ਉਹ ਕਹਿੰਦਾ ਉਹ ਕੀ? ਮਹਾਰਾਜ ਕਹਿੰਦੇ ਇੰਝ ਕਰ, ਅਸੀਂ ਬਾਜ ਕੱਢਦੇ ਹਾਂ, ਤੂੰ ਆਪਣੀਆਂ ਚਿੜੀਆਂ ਕੱਢ, ਸਾਡੇ ਬਾਜ ਨਾਲ ਤੇਰੀਆਂ ਚਿੜੀਆਂ ਮੁਕਾਬਲਾ ਕਰਨ। ਕਹਿੰਦਾ ਮਹਾਰਾਜ ਮਖੌਲ ਕਰਦੇ ਹੋ, ਤੁਹਾਡਾ ਬਾਜ ਨਾਸਤਾ ਪਾਣੀ ਕਰਕੇ ਤੁਰ ਜਾਏ ਮੇਰੀਆਂ ਚਿੜੀਆਂ ਖਾ ਕੇ, ਅਤੇ ਤੁਸੀਂ ਤਾਂ ਮੈਨੂੰ ਉੱਦਾਂ ਹੀ ਟਾਲਦੇ ਹੋ। ਮਹਾਰਾਜ ਕਹਿੰਦੇ ਨਹੀਂ, ਜੇ ਤੇਰੀਆਂ ਚਿੜੀਆਂ ਨਹੀਂ ਲੜ ਸਕਦੀਆਂ ਤਾਂ ਤੂੰ ਆਪਣਾ ਬਾਜ ਕੱਢ ਦੇ, ਅਸੀਂ ਆਪਣੀਆਂ ਚਿੜੀਆਂ ਕੱਢ ਦਿੰਦੇ ਹਾਂ। ਉਹ ਕਹਿੰਦਾ ਇਹ ਕਿੱਦਾਂ ਹੋ ਸਕਦਾ? ਮਹਾਰਾਜ ਕਹਿੰਦੇ ਪਰਮੇਸ਼ਰ ਕਰਨ ਵਾਲਾ। ਉੱਥੇ ਸਾਧ ਸੰਗਤ 'ਚ ਇੱਕ ਜਮੋਆ, ਇੱਕ ਜਾਮਣ ਹੁੰਦੀ ਹੈ, ਇੱਕ ਜਮੋਆ ਹੁੰਦਾ। ਜਮੋਏ ਦਾ ਦਰਖਤ ਸੀ, ਹੁਣ ਤਾਂ ਕਾਰ ਸੇਵਾ ਵਾਲੇ ਬਾਬਿਆਂ ਨੇ ਵੱਢ ਦਿੱਤਾ, ਉਹ 300 ਸਾਲ ਪੁਰਾਣਾ ਦਰਖਤ ਸੀ, ਬਹੁਤ ਵੱਡਾ। ਉਹਦੇ ਉੱਤੇ ਚਿੜੀਆਂ ਬੈਠੀਆਂ। ਮਹਾਰਾਜ ਦਸਵੇਂ ਪਾਤਸ਼ਾਹ ਇਸ਼ਾਰਾ ਕੀਤਾ 2 ਚਿੜੀਆਂ ਨੂੰ, ਉਹ 2 ਚਿੜੀਆਂ ਨੇ ਕਾਜੀ ਦੇ ਬਾਜ 'ਤੇ ਝਵੜ ਕੀਤੀ। ਉੱਥੋਂ 1 ਕਿਲੋਮੀਟਰ ਤੱਕ ਅਸਮਾਨ 'ਚ ਲੜਾਈ ਹੁੰਦੀ ਰਹੀ, ਜਿੱਥੇ ਆ ਕੇ ਗੁਰਦੁਆਰਾ ਗੋਬਿੰਦਪੁਰਾ ਸਾਹਿਬ ਹੈ, ਉੱਥੇ ਉਹ ਬਾਜ ਦੀ ਅੱਜ ਟੋਟੇ ਬੋਟੀ ਬੋਟੀ ਕਰਤੀ ਚਿੜੀਆਂ ਨੇ। ਚਿੜੀਆਂ ਨੇ ਬਾਜ ਜਿਹੜਾ ਸੀ ਨਾ ਕਾਜੀ ਦਾ, ਉਹਦੀ ਬੋਟੀ ਬੋਟੀ ਖਿਲਾਰਤੀ, ਮਾਰ ਦਿੱਤਾ ਉਹਨੂੰ। ਜਦੋਂ ਉੱਥੇ ਮਹਾਰਾਜ ਦੀ ਚਿੜੀਆਂ ਨੇ ਬਾਜ ਤੋੜ ਦਿੱਤਾ, ਤਾਂ ਉੱਥੇ ਕਲਗੀਧਰ ਪਾਤਸ਼ਾਹ ਨੇ 3 ਬਚਨ ਕੀਤੇ ਸੀ। ਉਹ ਖੂਹ ਅੱਜ ਮੌਜੂਦ ਹੈ ਜਿਹਦੇ ਉੱਤੇ ਖੜ੍ਹ ਕੇ ਪਾਤਸ਼ਾਹ ਨੇ ਬਚਨ ਕੀਤੇ। ਪਹਿਲਾ ਬਚਨ ਕੀਤਾ ਕਿ ਗਿੱਦੜੋਂ ਸੇ ਮੈਂ ਸ਼ੇਰ ਬਣਾਊਂ, ਚਿੜੀਓਂ ਸੇ ਮੈਂ ਬਾਜ ਤੁੜਾਊਂ, 1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਂ। ਗਿੱਦੜਾਂ ਤੋਂ ਮੈਂ ਸ਼ੇਰ ਬਣਾਵਾਂਗਾ, ਚਿੜੀਆਂ ਤੋਂ ਮੈਂ ਬਾਜ ਤੁੜਾਵਾਂਗਾ, 1.25 ਲੱਖ ਨਾਲ ਇੱਕ ਲੜਾਵਾਂਗਾ। ਮਹਾਰਾਜ ਕਲਗੀਧਰ ਪਾਤਸ਼ਾਹ ਆਪਣਾ ਬਚਨ ਯਾਦ ਕਰ ਰਹੇ ਹੈ, ਕਹਿੰਦੇ ਉਦੋਂ ਚਿੜੀਆਂ ਤੋਂ ਤਾਂ ਬਾਜ ਤੁੜਾ ਤੇ ਸੀ, ਅੱਜ 1.25 ਲੱਖ ਨਾਲ ਇੱਕ ਵੀ ਲੜਾ ਲਈਏ। ਕਹਿੰਦੇ ਮੋਹਕਮ ਸਿਆਂ, ਜਿਹੜੀ ਗੱਲ ਤੂੰ ਕਹੀ ਹੈ ਨਾ, ਉਹ ਸਾਡੇ ਮੂੰਹ ਤੋਂ 1.5 ਸਾਲ ਪਹਿਲਾਂ ਨਿਕਲੀ ਸੀ, ਅੱਜ ਤੂੰ ਪੂਰੀ ਕਰਨ ਲੱਗਾ। ਸਾਡਾ ਉਹ ਬਚਨ ਹੈ ਕਿ ਲੜੈ ਲੱਖ ਤੋਂ 1 ਸਿੰਘ ਸੂਰੇ, ਲੱਖਾਂ ਨਾਲ 1-1 ਸਿੰਘ ਲੜੇਗਾ। ਅਸੀਂ ਕਿਹਾ ਸੀ ਬਚਨ, ਅੱਜ ਦੁਖਾ ਦੇ ਦੁਸ਼ਮਣ ਨੂੰ, ਕੱਲ੍ਹ ਨੂੰ ਕੋਈ ਇਹ ਨਾ ਕਹੇ ਵੀ ਗੁਰੂ ਗੋਬਿੰਦ ਸਿੰਘ ਕਹਿੰਦਾ ਸੀ ਪਰ ਕਰਕੇ ਵਿਖਾਇਆ ਕੋਈ। ਉਹ ਬਚਨ ਪੂਰਾ ਕਰਕੇ ਦਿਖਾਵਾਂਗੇ,
ਭਾਈ ਮੋਹਕਮ ਸਿੰਘ ਜੀ ਗੱਜੋ ਤੁਸੀਂ ਕੱਲੇ। ਭਾਈ ਮੋਹਕਮ ਸਿੰਘ ਮਹਾਰਾਜ ਦਾ ਹੁਕਮ ਲੈ ਕੇ ਚਮਕੌਰ ਦੀ ਗੜੀ ਚੋਂ ਕੱਲਾ ਹੀ ਬਾਹਰ ਨਿਕਲਿਆ। ਉਸ ਵੇਲੇ ਸਾਧ ਸਿੰਘ ਜੀ ਲੋਹੇ ਤੇ ਲੋਹਾ ਖੜਕ ਰਿਹਾ ਸੀ, ਢਾਲਾਂ ਤੇ ਟੇਕਾਂ ਖੜਕ ਰਹੀਆਂ ਸਨ। ਵੈਰੀ ਦਾ ਦੁਸ਼ਮਣ ਦਾ ਦਲ ਏਦਾਂ ਸੀ ਜਿਵੇਂ ਸਮੁੰਦਰ ਹੁੰਦਾ, ਸਮੁੰਦਰ ਦੀ ਤਰ੍ਹਾਂ ਜਿਵੇਂ ਸਾਰੇ ਪਾਸੇ ਪਾਣੀ ਪਾਣੀ ਹੁੰਦਾ ਸਮੁੰਦਰ ਦੇ, ਏਦਾਂ ਚਮਕੌਰ ਦੇ ਆਲੇ ਦੁਆਲੇ ਦੁਸ਼ਮਣ ਦੀ ਫੌਜ ਪਸਰੀ ਹੋਈ ਸੀ ਪਾਣੀ ਦੀ। ਭਾਈ ਮੋਹਕਮ ਸਿੰਘ ਵਿੱਚ ਮਗਰਮੱਛ ਦੀ ਤਰ੍ਹਾਂ ਵੜ ਗਿਆ, ਜਿਵੇਂ ਸਾਧ ਸਿੰਘ ਜੀ ਦਰਿਆ ਦੇ ਵਿੱਚ ਮਗਰਮੱਛ ਸਾਰੇ ਪਾਣੀ ਨੂੰ ਹਿਲਾ ਕੇ ਰੱਖ ਦਿੰਦਾ ਨਾ, ਏਦਾਂ ਮਹਾਰਾਜ ਦਾ ਮਗਰਮੱਛ ਭਾਈ ਮੋਹਕਮ ਸਿੰਘ ਗਿਆ, ਹਾਂ ਵੈਰੀ ਦੇ ਦਲ ਵਿੱਚ ਵੜ ਗਿਆ ਤੇ ਇੱਧਰ ਉੱਧਰ ਉਹਨੇ ਉਥਲ ਪੁਥਲ ਮਚਾ ਦਿੱਤੀ। ਹੱਲਾ ਚੱਲੀ ਮੱਚ ਗਈ, ਜਿੱਧਰ ਜਾਂਦਾ ਮਾਰ ਮਾਰ ਸੁੱਟੀ ਜਾਂਦਾ, ਆਹੂ ਲਾਈ ਜਾਂਦਾ, ਇਹਦੇ ਸਾਹਮਣੇ ਜਾ ਕੇ ਵੰਗਾਰਦਾ ਹੈ, ਉਹਨੂੰ ਇੱਕੋ ਵਾਰ ਨਾਲ ਵਿੱਚੋਂ ਚੀਰ ਕੇ ਸੁੱਟ ਦਿੰਦਾ, ਦੋ ਦੋ ਟੋਟੇ ਕਰਕੇ ਸੁੱਟੀ ਜਾਂਦਾ। ਜਿਹਦੇ ਮੋਢੇ ਤੇ ਮਾਰਦਾ ਵੱਖੀ ਤਾਂ ਹੀ ਤਲਵਾਰ ਲੰਘ ਜਾਂਦੀ ਹੈ। ਭਾਈ ਮੋਹਕਮ ਸਿੰਘ ਦਾ ਚਿਹਰਾ ਲਾਲ ਸੁਰਖ ਇੰਜ ਹੈ ਜਿਵੇਂ ਪਿਉਂਤ ਖੂਨੀ ਸ਼ੇਰ ਹੁੰਦਾ ਹੈ, ਉਹਦੇ ਸਾਹਮਣੇ ਕੋਈ ਖਲੋ ਨਹੀਂ ਸਕਦਾ, ਮਾਨੋ ਕਾਲ ਦਾ ਰੂਪ ਹੈ। ਬੜੇ ਬੜੇ ਭਾਰੀ ਸੇਲੇ ਭਾਲੇ ਬਰਛੇ ਚੱਲ ਰਹੇ ਨੇ, ਨਰੀ ਉਹਦੇ ਵੱਲ ਬਰਛੇ ਨੇਜੇ ਮਾਰਦੇ ਨੇ ਗੁੱਸੇ ਵਿੱਚ ਆ ਕੇ, ਪਰ ਉਹ ਕੋਈ ਵੀ ਵਾਰ ਦੁਸ਼ਮਣ ਦਾ ਲੱਗਣ ਨਹੀਂ ਦਿੰਦਾ, ਆਪਣੀ ਢਾਲ ਤੇ ਰੋਕ ਲੈਂਦਾ। ਉਹ ਵੈਰੀ ਦੇ ਵਾਰਾਂ ਨੂੰ ਆਪਣੇ ਪੈਂਤੜੇ ਨਾਲ ਬਚਾਉਂਦਾ ਹੋਇਆ ਤੇ ਆਪਣੇ ਵਾਰ ਵੈਰੀਆਂ ਨੂੰ ਮਾਰਦਾ ਹੋਇਆ ਦੌੜਦਾ ਭੱਜਦਾ ਸੱਜੇ ਖੱਬੇ ਅੱਗੇ ਪਿੱਛੇ ਹੁੰਦਾ, ਆਪਣੀ ਤੇਗ ਛੰਡੀ ਜਾਂਦਾ ਤੇ ਜਦੋਂ ਤੇਗ ਛੰਡਦਾ ਗਾਜਰਾਂ ਮੂਲੀਆਂ ਤਰ੍ਹਾਂ ਲਾਹ ਸੁੱਟਦਾ, ਦੁਸ਼ਮਣ ਉਹਦਾ ਰਾਹ ਛੱਡ ਦਿੰਦੇ ਨੇ, ਕਹਿੰਦੇ ਇੱਧਰ ਆ ਗਿਆ ਤੇ ਉੱਪਰਾਂ ਹੋ ਜਾਂਦੇ ਨੇ ਵੀ ਇਹ ਤਾਂ ਹੁਣ ਸਾਨੂੰ ਹੀ ਮਾਰੇਗਾ, ਡਰ ਜਾਂਦੇ ਨੇ ਨਾ ਉਹ ਜਦੋਂ ਆਉਂਦਾ ਹੈ ਭਾਈ ਮੋਹਕਮ ਸਿੰਘ। ਗੁਰੂ ਕਲਗੀਧਰ ਦਾ ਨਿਰਭੈ ਯੋਧਾ ਹੈ, ਚਿਹਰੇ ਤੇ ਲਾਲੀ ਛਾਈ ਹੋਈ, ਦੋਵੇਂ ਮੁੱਛਾਂ ਉੱਤੇ ਨੇ ਚੜੀਆਂ ਹੋਈਆਂ ਨੇ, ਦਾੜਾ ਦੋ ਹਿੱਸਿਆਂ ਵਿੱਚ ਹਵਾ ਨਾਲ ਉੱਡਦਾ ਹੈ, ਬੜਾ ਭਿਆਨਕ ਰੂਪ ਹੈ ਭਾਈ ਮੋਹਕਮ ਸਿੰਘ ਦਾ, ਮਾਨੋ ਕਾਲ ਦਾ ਹੀ ਰੂਪ ਆ ਗਿਆ ਹੈ, ਉਹਦੇ ਹੱਥ ਵਿੱਚ ਜਿਹੜਾ ਤੇਗਾ ਮਾਨੋ ਜੰਮ ਦਾ ਡੰਡਾ ਹੈ, ਵੈਰੀਆਂ ਨੂੰ ਮਾਰ ਮਾਰ ਕੇ ਆਪ ਜ਼ਖਮੀ ਹੋ ਗਿਆ ਸੂਰਮਾ, ਉਹਦੇ ਸਰੀਰ ਚੋਂ ਥਾਂ ਥਾਂ ਤੋਂ ਲਹੂ ਸਿਮਣ ਲੱਗ ਪਿਆ, ਖੂਨ ਵਗਣ ਲੱਗ ਪਿਆ, ਆਪਣੇ ਲਹੂ ਦੀਆਂ ਤਤੀਰੀਆਂ ਨੂੰ ਵੇਖ ਕੇ ਖੁਸ਼ ਹੁੰਦਾ ਹੈ ਵੀ ਅੱਜ ਮੇਰਾ ਸਰੀਰ ਸਫਲਾ ਹੋ ਰਿਹਾ। ਇਹ ਯੋਧੇ ਦਾ ਸੂਰਮੇ ਦਾ ਸਰੀਰ ਉਦੋਂ ਸਫਲ ਹੁੰਦਾ ਜਦੋਂ ਉਹਦੇ ਸਰੀਰ ਵਿੱਚੋਂ ਖੂਨ ਦੀਆਂ ਤਤੀਰੀਆਂ ਜੰਗ ਦੇ ਮੈਦਾਨ ਚ ਵਗਦੀਆਂ। ਭਾਈ ਮੋਹਕਮ ਸਿੰਘ ਦੇ ਸਾਰੇ ਕੱਪੜੇ ਲਹੂ ਨਾਲ ਭਿੱਜ ਗਏ ਨੇ, ਲਾਲ ਸੁਰਖ ਹੋ ਗਏ ਨੇ, ਜਿਵੇਂ ਦਸਵੇਂ ਪਾਤਸ਼ਾਹ ਚੰਡੀ ਦੀ ਵਾਰ ਵਿੱਚ ਇੱਕ ਪੰਕਤੀ ਲਿਖੀ ਹੈ, ਫੁੱਲ ਖਿੜੇ ਜਨ ਬਾਗੀ ਬਾਣੇ ਯੋਧਿਆਂ, ਜਿਵੇਂ ਬਾਗਾਂ 'ਚ ਫੁੱਲ ਖਿੜੇ ਹੁੰਦੇ ਨੇ, ਭਾਈ ਮੋਹਕਮ ਸਿੰਘ ਦੇ ਕੱਪੜੇ ਇੰਜ ਦੇ ਲੱਗਦੇ ਨੇ, ਥਾਂ ਥਾਂ 'ਤੇ ਖੂਨ ਦੇ ਧੱਬੇ ਨੇ। ਖਵਾਜ਼ਾ ਮਹਿਮੂਦ ਅਲੀ ਪਿੱਛੇ ਖੜਾ ਦੇਖ ਰਿਹਾ ਸੀ। ਖਵਾਜ਼ਾ ਮਹਿਮੂਦ ਅਲੀ, ਮੈਂ ਪਹਿਲਾਂ ਕਈ ਵਾਰੀ ਸੰਗਤਾਂ ਨੂੰ ਦੱਸਿਆ ਵੀ ਸਾਰੀ ਫੌਜ ਦਾ ਇਹ ਕਮਾਂਡਰ ਸੀ, ਸਾਰੀ ਫੌਜ ਦਾ ਵੱਡਾ ਜਰਨੈਲ ਸੀ, ਇਹ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਫੜਨ ਵਾਸਤੇ ਆਇਆ ਸੀ, ਆਨੰਦਪੁਰ ਸਾਹਿਬ ਨੂੰ ਘੇਰਾ ਪਾ ਕੇ 9 ਮਹੀਨੇ ਬੈਠਾ ਰਿਹਾ ਸੀ। ਇਹਦੇ ਨਾਲ ਸੂਬਾ ਵਜ਼ੀਰ ਖਾਨ, ਸੂਬਾ ਜ਼ਬਰਦਸਤ ਖਾਨ, ਹੋਰ ਕਈ ਸੂਬੇ ਦੇ 22 ਧਾਰ ਦੇ ਰਾਜੇ ਸਨ। ਖਵਾਜ਼ਾ ਮਹਿਮੂਦ ਅਲੀ ਉੱਚੀ ਚੀਕਾਂ ਮਾਰ ਮਾਰ ਕੇ ਬੋਲਿਆ, ਆਪਣੇ ਜਵਾਨਾਂ ਨੂੰ ਗਾਲਾਂ ਕੱਢਦਾ, ਓਏ ਗੀਦੀਓ ਕਾਇਰੋ ਬੁੱਝ ਦਿਲੋ, ਤੁਹਾਨੂੰ ਹੋ ਕੀ ਗਿਆ, ਮਰ ਗਏ ਹੋ, ਤੁਹਾਡੇ ਹੱਥ ਸੁੰਨ ਹੋ ਗਏ ਨੇ, ਤੁਹਾਨੂੰ ਹੋ ਕੀ ਗਿਆ, ਤੁਸੀਂ ਕੁਝ ਕਰਦੇ ਨਹੀਂ, ਤੁਹਾਡਾ ਬਲ ਤੁਹਾਡੀ ਸ਼ਕਤੀ ਕਿੱਥੇ ਗਈ, ਬੜੀਆਂ ਡੀਂਗਾਂ ਮਾਰਦੇ ਸੀ, ਅਸੀਂ ਗੁਰੂ ਗੋਬਿੰਦ ਸਿੰਘ ਨੂੰ ਫੜ ਲਾਂਗੇ, ਉਹਦਾ ਇੱਕ ਬੰਦਾ ਨਹੀਂ ਤੁਹਾਡੇ ਤੋਂ ਫੜਿਆ ਜਾਂਦਾ, ਇੱਕ ਸਿੰਘ ਲੱਖਾਂ 'ਚ ਆ ਵੜਿਆ ਤੇ ਤੁਸੀਂ ਉਹਨੂੰ ਮਾਰ ਨਹੀਂ ਸਕਦੇ, ਅਜੇ ਤੱਕ ਮਾਰਿਆ ਵੀ ਨਹੀਂ ਗਿਆ ਤੁਹਾਡੇ। ਗੁੱਸਾ ਖਾ ਕੇ ਪਠਾਣਾ ਤੇ ਮੁਗਲਾਂ ਨੇ ਤੜਪੜ ਕਰਦੀਆਂ ਗੋਲੀਆਂ ਭਾਈ ਮੋਹਕਮ ਸਿੰਘ ਵੱਲ ਚਲਾਈਆਂ, ਹਜ਼ਾਰਾਂ ਬੰਦੂਕਾਂ ਇੱਕੋ ਵਾਰੀ ਸਿੰਘ ਵੱਲ ਸਿੱਧੀਆਂ ਕਰਕੇ ਚਲਾਈਆਂ, ਭਾਈ ਮੋਹਕਮ ਸਿੰਘ ਨੂੰ ਵੀ 25 ਗੋਲੀਆਂ ਲੱਗੀਆਂ, ਕੋਈ ਪੱਟਾਂ ਵਿੱਚ ਵੱਜੀ, ਕੋਈ ਮੋਢੇ 'ਚ ਵੱਜੀ, ਕੋਈ ਬਾਂਹ 'ਚ ਵੱਜੀ, ਕੋਈ ਕੋਹਣੀ 'ਤੇ ਵੱਜੀ, ਕੋਈ ਛਾਤੀ 'ਚ ਵੱਜੀ, ਕੋਈ ਮੱਥੇ 'ਚ ਵੱਜੀ, ਸਾਰਾ ਸਰੀਰ ਤੋੜ ਫੋੜ ਦਿੱਤਾ ਗੋਲੀਆਂ ਨੇ, ਛਾਨਣੀ ਕਰ ਦਿੱਤਾ ਸਰੀਰ। ਭਾਈ ਸਾਹਿਬ ਲਿਖ ਰਹੇ ਨੇ ਜਦੋਂ ਮੱਥੇ 'ਚ ਗੋਲੀ ਵੱਜੀ ਖੜਾ ਖੜਾ ਹੀ ਸਰੀਰ ਛੱਡ ਗਿਆ, ਜਿੰਨਾ ਚਿਰ ਉਹਦੇ ਸਰੀਰ ਦੇ ਵਿੱਚ ਸਵਾਸ ਡਿੱਗਾ ਨਹੀਂ, ਜਦੋਂ ਅਖੀਰਲਾ ਸਵਾਸ ਨਿਕਲਿਆ ਤੇ ਕਲਗੀਧਰ ਪਾਤਸ਼ਾਹ ਦੇ ਜਕਾਰੇ ਗਜਾਨ ਦਾ ਸਾਹਮਣੇ ਡਿੱਗਾ ਦੁਸ਼ਮਣ ਵੱਲ ਮੂੰਹ ਕਰਕੇ। ਹਾਂਜੀ, ਸਤਿ ਸ੍ਰੀ ਅਕਾਲ। ਕਹਿੰਦੇ ਤਨਕ ਮਾਤਰ ਵੀ ਪਿੱਛੇ ਨਹੀਂ ਮੁੜਿਆ, ਉਹਨੇ ਕੋਈ ਢਿੱਲ ਨਹੀਂ ਵਿਖਾਈ, ਵੀਰ ਰਸ ਵਿੱਚ ਭਰਿਆ ਮੋਹਕਮ ਸਿੰਘ ਕੱਲਾ 10 ਲੱਖ ਦਾ ਮੁਕਾਬਲਾ ਕਰਕੇ ਸ਼ਹੀਦ ਹੋ ਗਿਆ, ਤੇ ਟਾਰੀ ਤੇ ਬੈਠੇ ਦਸਵੇਂ ਪਾਤਸ਼ਾਹ ਆਪਣੇ ਸੂਰਮੇ ਦਾ ਯੁੱਧ ਵੇਖ ਕੇ ਖੁਸ਼ ਹੋ ਰਹੇ ਸਨ ਤੇ ਖੁਸ਼ੀਆਂ ਦੇ ਜਕਾਰੇ ਗਜਾ ਰਹੇ ਸਨ, ਆਪਣੀ ਸਿੱਖੀ ਦੀ ਵਡਿਆਈ ਕਰ ਰਹੇ ਸਨ, ਖਾਲਸਾ ਮੇਰੋ ਰੂਪ ਹੈ ਖਾਸ
खालसे मैं हूँ करो निवास, खालसा मेरो मुख है अंगा, खालसे के हों साध साध संगा, हों खालसे का खालसा मेरो ओत पोत सागर बुंदेरो। दसवें पातशाह महाराज कहते जुद जिते इन्हीं के प्रसाद, इन्हीं के प्रसाद सो दान करे, अग औग टरे इन्हीं के प्रसाद, इन्हीं की कृपा फुन ताम परे, इन्हीं के प्रसाद सो विद्या लई, इन्हीं की कृपा सब शत्रु मरे, इन्हीं की कृपा के सजे हम हैं, नहीं मोसे गरीब करोर। बड़ा भयानक जुद मचया भाई मोहकम सिंह कल्ले ने दुश्मन दलों का ध्यान अपने वाल खिंच लिया। एक सूरमे ने 10 लाख च उथल पुथल पा दिती। ये साध संगत जी अमृत की शक्ति है। ये साध संगत जी जेडे नास्तक लोग अज कहते नहीं हो नहीं सकता जी, ये तो थोड़ी जी फौज गई होनी है, 10 लाख कितों होनी है, वो तो बहुत पुरानी गल है। सन 1897 सारागढ़ी के जंग में ईश्वर सिंह हौलदार 21 सिंह समेत 10,000 पठाणा का मुकाबला किया। अज तक उहदी याद मनांदी है ब्रिटिश गौरमेंट, तो इंडिया विच भी उहदियां यादां बनियां सारागढ़ी दियां, श्री अमृतसर भी बनी है, फिरोजपुर भी बनी है, होर थावां। 21 सिंघां नाल 10,000 का मुकाबला किया सी, ये अंग्रेजां दे समें दी गल है। पूरे हिंदुस्तान की मिलटरी 1984 दे विच पंजाब ते श्री हरिमंदर साहब ते चढ़ के आई सी। तुहाड़ियां अखां दे सामने मैं देखिया, तुसीं देखिया, जिहड़े बच्चे बाद जमे उन्हां नूं नहीं पता, पर मेरा ख्याल आपां लगभग जिन्ने बैठे हां पता कि 34 सिंह श्री अकाल तख्त साहब ते सन, ते बहुते होणगे सारे हद जिहड़े आ ते 10-20-50 होर होणगे, 100 तों घट ही सिंघ सन। दुश्मनां दीआं गड्डियां भर भर के जांदियां रहियां लाशां दीआं, उह कला अज भी वरतदी है ते अगे भी वरतनी है। ये गुरु की कला है, अमृत की कला है, इनू कोई चैलेंज नहीं कर सकता। अमृत खंडे का भाई साहब भाई गुरदास सिंह जी ने लिखा है ना, दे खंडे की पहल तेज बढ़ाया। वो खंडा बाटा एवें नहीं, वो कोई रसम नहीं की, वो रसम नहीं, उस रसम के अंदर एक बड़ी वड्डी पावर है, एक एनर्जी है। वो दसवें पातशाह की बाणी, उन्होंने विचारधारा, उन्होंने सोच वो पाई गई। भाई रतन सिंह पंगू लिखते ने, तेज तेज जो चंडी बाणी, श्री मुख अमृत मध बखाणी, पंथ प्रकाश भाई रतन सिंह। तेज तेज जो चंडी बाणी, खग खंड बिहंडंग, खल दल खंडंग, अतरन मंडंग, बर भंडंग, कुछ दंड अखंडंग, तेज प्रचंडंग, ज्योति अमंडंग, पान प्रभंग सुख संतां करणंग, दुर्मत तरणंग, किल विख तरणंग, असरणंग, जय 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 कारण सृष्टि उबारण मम प्रत बारण, जय तेगंग जय तेगंग जय तेगंग। वो शक्ति अज जंग के मैदान च काम किया। भाई मोहकम सिंह 10 लाख नूं उथल पुथल करके शहीद हो गए। उस वेले बड़ा लोहा वस रहा सी, लोहा लोहे ते लोहा खड़क रहा, तोपां दे बंदूकां दे फैर हो रहे सन, तीरां दी वार हो रही सी, काड़ काड़ छाड़ छाड़ हो रही सी जंग दे मैदान में। फिर गुरु साहब दे कोल हाजर होए भाई हिम्मत सिंह ते भाई साहब सिंह जी। इन्हां दोवां सिंघां ने वेख्या कि दुश्मन जोर पा रहा, बाहरों गढ़ी दे नेड़े आउण दीआं कोशिशां कर रहे ने, हले ते हला कर रहे, रोकना पैणा इन्हां नूं। महाराज दसवें पातशाह तों हुकम मंगदे भाई साहिब सिंह जी पंजां प्यारियां चों, भाई हिम्मत सिंह, हे पिता जी, हे सतगुरु जी, दुश्मन दरवाजे दे सामने आ गया, सानूं आग्या दिओ। आग्या लै के भाई हिम्मत सिंह ते भाई साहिब सिंह जी दरवाजे तों बाहर दौड़े हन। इदां समझ लो, एग्जाम्पल कवि जी दे रहे ने, कहिंदे बहुत सारे हिरणां नूं वे के हिरणा दे झुंड नूं वेख के पर शेर निकलदा है, जां बहुत सारे बटेरियां नूं वेख के तित्तरां नूं वेख के बाज झपट मारदे आ, कहिंदे मानो शिकार मिल गया बाजां नूं। कलगीधर दे दो बाज, भाई साहब भाई हिम्मत सिंह, भाई साहब सिंह दुश्मन वाल इउं गए हन, दोवां दे हत्थां विच ढालां ते तलवारां फड़ियां। साध संगत जी मानो ए दोवें बड़े वड्डे बली खूनी हाथी हैं, जेड़े वैरी चढ़ के आ रहे सी उन्होंने तक तक पिछे कर दिता। फाग सुहेले जन खेलत हैं, फाग सुहेले, फाग कहंदे ने होली खेडना, होली नूं फाग भी कहंदे ने, फगण च हुंदी है ना, फगण दे महीने च हुंदी होली, उहनूं होली फाग कहंदे। जिवें होली फाग खेडदे ने, रंग डोलदे ने, ते उत्थे नचदे ने, भंगड़े पांदे ने, ढोल वजांदे ने,
ते एदां इत्थे गुरु के सिंह जंग दे मैदान विच नच रहे ने, तेगां दे नाल खून दी होली खेड रहे। दल मलेश को बिस्म्यो मानवा, मलेशां दा दल हैरान हो गया भी ये केड़ी मिट्टी दे बने होए ने। दो आउंदे ने असीं मार लैने, दो होर आउंदे ने ओह मार लैने, फिर कल्ला आ गया ते कल्ले नूं मार लैने, ये होर ये दो होर आ गए ने। या खुदाए, हे खुदा, तौबा तौबा तौबा, क्या पोरख इन मैं, इन्हां च बल कित्थों आ रहा, ये ताकत कित्थों इन्हां दे विच, किहड़ी मिट्टी दे बने ने कि इन्हां नूं 8-9 महीने हो गए रोटी नहीं खाण नूं मिली, ते फिर भी ये बड़े बहादुरी नाल साडे नाल लड़ रहे ने। कमाल हो गई इन्हां दी, खुदा ही जाने कि अल्लाह ही जाने इन्हां च कित्थों ये ताकत है कि लखां च कल्ला ही वड़ के लड़न लग जांदा, डरदे ही नहीं मौत तों। इन्हां नूं पता भी है भी असीं बाहर निकलण लगे हुण मरना है, ये मरन वास्ते निकलदे ने, डरदे नहीं मौत तों, ते साडे हत्थों मारे जांदे ने, फिर दो चार पिछों आ जांदे। वैरी दे दल दे विच पड़थू पा दिता दोवां, वैरी दे अंगां नूं चीर चीर सुटदे ने, कहिंदे वैरी नूं मार मार के उन्हां दे वारां नूं अपनी ढालां ते रोकदे ने, ते तेग नाल चीर सुटदे ने। बड़े जोधे बड़ी चंचलता करके फुरती करके लड़दे ने, ये मतवाले हाथियां दी तरह इधर उधर फिरदे ने, कोई डर ही कोई नहीं इन्हां नूं। बच्चियां नूं मार के मरे ने, शहीद होए ने, जिन्ना चिर इन्हां दे शरीर चों प्राण नहीं निकले, सुआस नहीं निकले, उन्ना चिर वैरियां नूं मार दे रहे ने। फिर साध संगत जी, अखीर ये शरीर किन्ना कु चिर चलना सी, लखां दे सामने वैरी दियां गोलियां तीरां बरछियां दी मार खांदे होए भाई हिम्मत सिंह, भाई साहिब सिंह जी भी शहीद हो गए। उस वेले शहीदां नूं वरण वास्ते स्वर्ग दियां पशरावां आउंदियां ते कहिंदियां बैठो खालसा जी सचखंड चलीए। कवि जी कहिंदे उहनां दा अजे दिल नहीं करदा उत्ते जाण नूं, कहिंदे अजे होर लड़ लईए, कहिंदे त्रिपत ना रण ते रिप रण हेर है। वैरी नूं वेख के कहिंदे अजे ते साडा चाह नहीं लत्था, अजे होर लड़ीए, कहिंदे इन्नी जदों शहीदी पाण दा समां आया उदों भी दुश्मन वाली वध वध के वार करदे ने। कहिंदे विमान तों उतर के वैरी नाल लड़दे ने, इन्ना शौक है जंग करन दा। कहिंदे इह जंग दे वातावरण नूं देख देख के, इन्हां वाजियां नूं नगारियां नूं ढोलां नूं सुन सुन के, रणसिंघियां ते नफीरियां दी आवाज़ सुन सुन के योधियां दे हौसले बुलंद हुंदे ने। ओह उपर गढ़ी ते खड़े सिंघ कहिंदे ने बड़ा वधिया मौका मिलिया गुरु महाराज दे सनमुख शहीदियां पाण दा, जदों बाहर चलीए ते दो दो हाथ इन्हां नाल करिए ते मारिए इन्हां नूं, ज्ञान चों तेगां धू लईए ते बैरियां दे टोटे टोटे कर दईए, सारे सिंह कचीचियां वट रहे ने। कहिंदे इक घड़ी युद्ध करना, एक घड़ी दे विच ही साडा लोक ते परलोक सफला हो जाना। आ गुरु साहब तों हुक्म मंगदे ने सिंह, सच्चे पातशाह मैनू हुक्म दिओ। दूजा कहिंदा महाराज पहला मैनू हुक्म दिओ, बाहर जान दी आग्या मंगदे ने। महाराज बाहर जाके दस बीआं नूं ते अपनी तेग नाल चटकावांगे। आ संगत जी मरे होए दुश्मनां दे ढेर लगे पए ने, घोड़े मरे पए ने, हाथी मरे पए ने, ऊंठ मरे पए ने, बंदे मरे पए ने। जदों इस तरह साध संगत जी हिम्मत सिंह, साहिब सिंह, मोहकम सिंह, दान सिंह, ध्यान सिंह, खजान सिंह, मदन सिंह, कोठा सिंह, ये लगभग 10-8 शहीद हो गए, तां हुण 5 मुक्ते आए। ये बहुतियां नूं नहीं पता भई जदों महाराज ने अमृत छकाया सी 5 प्यारियां नूं, उस तों बाद उहनां तों आप छकिया सी, उस तों बाद जिन्हां ने अमृत छकिया सी उह 5 मुक्ते सन। यानी दसम पातशाह ने पहलां 5 नूं छकाया, 5 तों आप छकिया, फिर जिहड़े सब तों पहले संगत विचों उतरे सन उह सी 5 मुक्ते। ये 5 मुक्ते भी चमकौर दी गढ़ी च शहीद होए। 40 मुक्ते आपां जाणदे आं पर 5 मुक्तियां दा नहीं सानूं पता। साडे पुरातन ग्रंथां च 5 मुक्तियां दा जिक्र है पर उह अजकल कौण पढ़दा उहनां ग्रंथां नूं। उहदे विच भाई संतोख सिंह पंजां दे नाम वी दसण लगे, भाई ईशर सिंह जी, भाई देवा सिंह जी, भाई टहल सिंह जी आदिक जिहड़े 5 मुक्ते हन। इह कहिंदे ईशर सिंह, देवा सिंह आदिक इदां दुश्मन वल गए ने जिवें भुखा शेर शिकार वल जांदा, था बाज चिड़ियन पर जिवें बाज चिड़ियां ते जांदा है। इदां पंजे सिंह दुश्मन उत्ते हल्ला करके गए ने, 5 मुक्ते सिंह दे हथ विच बड़ियां फुला
ਆਦੀ ਚਮਕਦੀਆਂ ਤਲਵਾਰਾਂ ਨੇ ਲਹੂ ਨਾਲ ਭਿੱਜੇ ਹੋਏ ਸਰੀਰ ਦੇ ਕੱਪੜੇ ਵੈਰੀ ਨੂੰ ਵੱਢੀ ਜਾਂਦੇ ਨੇ ਮਾਰ ਮਾਰ ਤੁਰਕਾਂ ਨੂੰ ਹਾਲੋਂ ਬੇਹਾਲ ਕਰ ਦਿੱਤਾ ਹੈ ਫਿਰ ਬਹੁਤ ਸਾਰੀ ਦੁਸ਼ਮਣ ਦੀ ਫੌਜ ਪੰਜੇ ਮੁਖ ਤੇ ਘਿਰ ਗਏ ਨੇ ਇਹਨਾਂ ਪੰਜਾਂ ਨੇ ਪੰਜੇ ਮੁਕਤਿਆਂ ਦੇਵਾ ਸਿੰਘ ਈਸ਼ਰ ਸਿੰਘ ਟਹਿਲ ਸਿੰਘ ਆਦਿਕ ਨੇ ਸੈਂਕੜਿਆਂ ਨੂੰ ਮਾਰ ਸੁੱਟਿਆ ਮੈਦਾਨੀ ਜੰਗ ਆਪਣੇ ਸਵਾਮੀ ਸਤਿਗੁਰੂ ਕਲਗੀਧਰ ਨੂੰ ਆਪਣਾ ਬਲ ਦਿਖਾ ਕੇ ਸਤਿਗੁਰਾਂ ਦੀਆਂ ਖੁਸ਼ੀਆਂ ਲੈ ਲਈਆਂ ਪੰਜਾਂ ਹੀ ਸਿੰਘਾਂ ਦੇ ਸਰੀਰ ਦਾ ਤੂੰਬਾ ਤੂੰਬਾ ਉੱਡ ਗਿਆ ਪੈਰ ਪਿੱਛੇ ਨਹੀਂ ਕੀਤਾ ਦੇਵਾ ਸਿੰਘ ਈਸ਼ਰ ਸਿੰਘ ਟਹਿਲ ਸਿੰਘ ਆਦਿਕ ਜੰਗ ਦੇ ਵਿੱਚ ਏਦਾਂ ਸ਼ਹੀਦ ਹੋ ਗਏ ਸਾਧ ਸੰਗਤ ਜੀ ਇਸ ਤਰ੍ਹਾਂ ਜਦੋਂ ਜੰਗ ਜਾਰੀ ਸੀ ਸਿੰਘਾਂ ਦੇ ਦਲਾਂ ਦੇ ਦਲ ਪੰਜ ਪੰਜ ਜਥੇ ਵੈਰੀਆਂ ਨਾਲ ਜਾਂਦੇ ਜੂਝਦੇ ਸ਼ਹੀਦ ਹੁੰਦੇ ਰਹੇ ਅਖੀਰ ਬਾਬਾ ਅਜੀਤ ਸਿੰਘ ਸਾਹਿਬ ਜੀ ਵੱਡੇ ਸਾਹਿਬਜ਼ਾਦੇ ਜੰਗ ਦੀ ਆਗਿਆ ਮੰਗੀ ਉਹ ਕਥਾ ਆਪਾਂ ਅਗਲੇ ਪ੍ਰਕਰਣਾਂ ਵਿੱਚ ਸਰਵਣ ਕਰਾਂਗੇ।